ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੇ ਨਾਮ, ਪਰਿਉ ਉਪਕਾਰੀ ਆਏ ਤੇਰੇ ਜਨ, ਪਰਿਉ ਉਪਕਾਰੀ ਆਏ, ਪਰਿਉ ਉਪਕਾਰੀ ਆਏ ਤੇਰੇ ਜਨ, ਪਰਿਉ ਉਪਕਾਰੀ ਆਏ, ਪਰਿਉ ਉਪਕਾਰੀ ਪਰੇ ਉਪਕਾਰੀ ਆਏ, ਪਰੇ ਉਪਕਾਰੀ ਆਏ, ਹਾਂ ਪਰੇ ਉਪਕਾਰੀ ਆਏ, ਪਰੇ ਉਪਕਾਰੀ ਆਏ, ਪਰੇ ਉਪਕਾਰੀ ਆਏ ਤੇਰੇ ਜਨ, ਪਰੇ ਉਪਕਾਰੀ ਆਏ, ਪਰੇ ਉਪਕਾਰੀ ਆਏ ਤੇਰੇ ਜਨ, ਪਰੇ ਉਪਕਾਰੀ ਆਏ, ਪਰੇ ਉਪਕਾਰੀ ਆਏ ਤੇਰੇ ਜਨ, ਸਾਧ ਪਠਾਏ ਆਪ ਹਰ ਹਮ ਤੁਮ ਤੇ ਨਾਹੀਂ, ਨਾਨਕ ਭਰਮ ਪੈ ਮਿਟ ਗਏ, ਰਮਣ ਰਾਮ ਭਰਪੂਰ। ਪਰਮ ਸਤਿਕਾਰਯੋਗ ਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਸੰਤ ਬਾਬਾ ਮਾਨ ਸਿੰਘ ਜੀ ਮਹਾਰਾਜ, ਭੇਵੇ ਵਾਲੇ ਮਹਾਂਪੁਰਸ਼ ਜਿਨ੍ਹਾਂ ਦੀ ਪਹਿਲੀ ਬਰਸੀ 'ਤੇ ਆਪ ਜੀ ਅੰਮ੍ਰਿਤ ਵੇਲੇ ਤੋਂ ਲੈ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਵਿੱਤਰ ਦਰਬਾਰ ਵਿੱਚ ਹਾਜ਼ਰੀ ਭਰ ਰਹੇ ਹੋ, ਅੰਮ੍ਰਿਤ ਵੇਲੇ ਤੋਂ ਲੈ ਕੇ ਕਵੀ ਦਰਬਾਰ ਮਹਾਂਪੁਰਸ਼ ਵੀ ਆਏ, ਸੰਤ ਬਾਬਾ ਕਸ਼ਮੀਰਾ ਸਿੰਘ ਜੀ, ਬਾਬਾ ਗੁਰਦੇਵ ਸਿੰਘ ਜੀ, ਬਨੂੜ ਵਾਲੇ ਮਹਾਂਪੁਰਸ਼। ਸੋ ਸਾਧ ਸੰਗਤ ਜੀ, ਸਾਡੀ ਜਿਹੜੀ ਸੰਪਰਦਾ ਉਹ ਭਾਈ ਦਇਆ ਸਿੰਘ ਜੀ ਤੋਂ ਚੱਲੀ ਹੈ ਰਾੜਾ ਸਾਹਿਬ ਵਾਲੀ, ਜਿਹ 'ਚ ਬੜੀਆਂ ਬੜੀਆਂ ਕਮਾਈਆਂ ਵਾਲੇ ਮਹਾਂਪੁਰਸ਼ ਹੋਏ ਨੇ, ਸੰਤ ਬਾਬਾ ਕਰਮ ਸਿੰਘ ਜੀ ਮਹਾਰਾਜ ਹੋਤੀ ਮਰਦਾਨ ਵਾਲੇ, ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਰੇਰੂ ਸਾਹਿਬ ਵਾਲੇ, ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ, ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ ਮਹਾਂਪੁਰਸ਼, ਉਹਨਾਂ ਦੀ ਸੰਗਤ ਕੀਤੀ ਸੰਤ ਬਾਬਾ ਮਾਨ ਸਿੰਘ ਮਹਾਰਾਜ ਨੇ, ਔਰ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਲੰਗਰ ਵਿੱਚ ਸੇਵਾ ਕਰਦੇ ਸੀ, ਮਹਾਂਪੁਰਸ਼ ਨਾਲੇ ਪੜ੍ਹਨ ਜਾਂਦੇ ਹੁੰਦੇ, ਨਾਲੇ ਦਸਵੀਂ 'ਤੇ ਸੇਵਾ ਕਰਦੇ, ਜੋੜਿਆਂ ਦੀ ਵੀ ਭਾਂਡਿਆਂ ਦੀ ਵੀ, ਬਚਨ ਮੰਨ ਕੇ ਸੇਵਾ ਕੀਤੀ ਮਹਾਂਪੁਰਸ਼ਾਂ ਨੇ। ਅੱਜ ਫਿਰ ਪਾਰਸ ਮਹਿਰ ਸੰਤ ਮੈਂ ਬਡੋ ਅੰਤਰੋ ਜਾਣ, ਵਹਿ ਲੋਹਿਓ ਕੰਚਨ ਕਰੇ ਵਹਿ ਕਰੇ ਆਪ ਸਮਾਨ, ਕਿਉਂਕਿ ਮਹਾਂਪੁਰਸ਼ ਆਪਣੇ ਸੇਵਕ ਨੂੰ ਆਪਣੇ ਵਰਗੇ ਬਣਾ ਦਿੰਦੇ ਹੈ। ਸੰਤ ਬਾਬਾ ਮਾਨ ਸਿੰਘ ਮਹਾਰਾਜ ਨੇ ਸੇਵਾ ਕੀਤੀ, ਸੰਤ ਬਾਬਾ ਈਸਰ ਸਿੰਘ ਮਹਾਰਾਜ, ਸੰਤ ਬਾਬਾ ਕਿਸ਼ਨ ਸਿੰਘ ਮਹਾਰਾਜ ਦਾ ਬਚਨ ਮੰਨ ਕੇ, ਰੱਬ ਦੇ ਪਿਆਰੇ ਪਰਉਪਕਾਰ ਵਾਸਤੇ ਆਉਂਦੇ ਨੇ, ਜਨ ਮਰਨ ਦੋਹੂੰ ਮੈਂ ਨਾਹੀਂ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲੈਣ, ਹਰ ਸਿਉਂ ਲੈਣ ਮਿਲਾਏ। ਮਹਾਂਪੁਰਸ਼ਾਂ ਨੂੰ ਕੋਈ ਕਰਨਾ ਧਰਨਾ ਬਾਕੀ ਨਹੀਂ ਹੁੰਦਾ,
ਉਹ ਜੀਵਾਂ ਦੇ ਭਲੇ ਵਾਸਤੇ ਆਉਂਦੇ ਨੇ, ਸਤਿਗੁਰੂ ਮਹਾਰਾਜ ਬਚਨ ਕਰਦੇ ਨੇ। ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ, ਰੱਬ ਨਾਲ ਜੋੜਦੇ ਸਾਧੂ ਰੱਬ ਨਾਲ ਜੋੜਦੇ, ਰੱਬ ਨਾਲ ਜੋੜਦੇ ਰੱਬ ਨਾਲ ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ, ਟੁੱਟੀਆਂ ਰੂਹਾਂ ਨੂੰ ਸਾਧ ਪਠਾਏ ਆਪ ਹਰ ਹਮ ਤੁਮ ਤੇ ਨਾਹੀ ਦੂਰ, ਨਾਨਕ ਭਰਮ ਪੈ ਮਿਟ ਗਏ ਰਮਣ ਰਾਮ ਭਰਪੂਰ। ਜਨਮ ਮਰਨ ਦੋਹੂੰ ਮੈਂ ਨਾਹੀ, ਜਨ ਪਰਿਉ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਣ ਮਿਲਾਏ। ਇਹਨਾਂ ਚਾਰ ਚੀਜ਼ਾਂ ਨੂੰ ਪਰਿਉ ਉਪਕਾਰੀ ਮੰਨਿਆ, ਤਰਵਰ ਸਰਵਰ ਸੰਤ ਜਨ, ਚੌਥਾ ਬਾਦਲ ਮੇਹੋਂ ਪਰਿਉ ਉਪਕਾਰਨ ਕਾਰਨੇ ਚੌਹਾਂ ਧਾਰੀ ਦੇ। ਸਾਧ ਸਿੰਘ ਜੀ ਤਰਵਰ ਕਿਹਨੂੰ ਕਹਿੰਦੇ ਆ? ਦਰਖਤ ਨੂੰ। ਦਰਖਤ ਕਿਸੇ ਤੋਂ ਕੁਝ ਲੈਂਦਾ ਨਹੀਂ, ਆਏ ਗਏ ਰਾਏ ਫਾਂਦੀ ਨੂੰ ਛਾਂ ਦਿੰਦਾ, ਆਰਾਮ ਦਿੰਦਾ। ਸਰੋਵਰ, ਸਰੋਵਰ ਨੂੰ ਵੀ ਪਰਉਪਕਾਰੀ ਮੰਨਿਆ। ਸਰੋਵਰ ਦੇ ਵਿੱਚ ਪਾਪੀ ਇਸ਼ਨਾਨ ਕਰੇ, ਪੁੰਨੀ ਇਸ਼ਨਾਨ ਕਰੇ। ਸਰੋਵਰ ਨੇ ਇਹ ਨਹੀਂ ਕਹਿੰਦਾ ਵੀ ਮੇਰੇ ਇਸ਼ਨਾਨ ਕਰ, ਜਲ ਪੀ ਕੇ ਇਸ਼ਨਾਨ ਕਰਕੇ ਪਿਆਸ ਬੁਝਾ ਸਕਦਾ। ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਗੁਰੂ ਰਾਮਦਾਸ ਮਾਰ ਦੇ ਚਰਨਾਂ 'ਚ ਸਰੋਵਰ ਵਿੱਚ ਇਸ਼ਨਾਨ ਕਰਕੇ ਤਨ ਦੇ ਅਤੇ ਮਨ ਦੇ ਰੋਗ ਕੱਟੇ ਜਾਂਦੇ ਨੇ। ਸਰੋਵਰਾਂ ਨੂੰ ਵੀ ਪਰਉਪਕਾਰੀ ਮੰਨਿਆ। ਚੌਥੇ ਸੰਤ ਮਹਾਂਪੁਰਸ਼, ਨਾਮ ਬੇੜੀ ਸੰਤ ਮਲਾ ਪਾਰ ਕਰਨ ਖਾ ਮੱਖਾ, ਜਾਂਦੇ ਜਾਂਦੇ ਭਲਾ ਕਰ ਜਾਂਦੇ ਆ। ਸੋ ਸ੍ਰੀ ਮਾਨ ਸੰਤ ਬਾਬਾ ਮਾਨ ਸਿੰਘ ਜੀ ਮਹਾਰਾਜ ਨੇ ਦੇਸ਼ਾਂ ਵਿਦੇਸ਼ਾਂ 'ਚ, ਅਮੈਰੀਕਾ 'ਚ, ਕਨੇਡਾ 'ਚ, ਇਟਲੀ, ਇੰਗਲੈਂਡ, ਮਹਾਂਪੁਰਸ਼ਾਂ ਦੇ ਸਥਾਨ ਨੇ। ਬਾਬਾ ਮਣੀ ਸਿੰਘ ਜੀ ਨੇ ਦੱਸਿਆ, ਬਾਬਾ ਮਸਤਾਨ ਸਿੰਘ ਦੀ ਬਰਸੀ ਸੀ, ਮੋੜ ਪਲਾਟ ਉੱਥੇ ਮਿਲੇ, ਬੜੇ ਪਿਆਰ ਵਾਲੇ ਮਹਾਂਪੁਰਸ਼ ਨੇ। ਬਾਬਾ ਮੋਹਨ ਸਿੰਘ ਜੀ, ਬਾਬਾ ਮਣੀ ਸਿੰਘ ਜੀ, ਬਾਬਾ ਸੁਰਜਣ ਸਿੰਘ ਜੀ, ਇਸੇ ਤਰ੍ਹਾਂ ਗੜੀ ਜੀ, ਬਿੰਦਰ ਜੀ, ਜਿੰਨੇ ਵੀ ਮਹਾਂਪੁਰਸ਼ਾਂ ਦੇ ਸੇਵਕ ਨੇ ਪੁਰਾਣੇ, ਬੜੇ ਪਿਆਰ ਵਾਲੇ ਮਹਾਂਪੁਰਸ਼ ਹੈ, ਬਚਨ ਸੁਣਾਏ ਇਹਨਾਂ ਨੇ। ਕਿੰਨੇ ਸਥਾਨ ਨੇ, ਰੋਪੜ ਵੀ ਹੈ, ਜਲੰਧਰ ਵੀ ਸਥਾਨ ਹੈ ਮਹਾਂਪੁਰਸ਼ਾਂ ਦਾ, ਪੰਜਾਬ ਵਿੱਚ ਵੀ, ਇੰਡੀਆ ਤੋਂ ਬਾਹਰ ਵਿੱਚ ਵੀ। ਅਮੈਰੀਕਾ ਵਾਲੇ ਸਥਾਨ ਅਸੀਂ ਦਰਸ਼ਨ ਕੀਤੇ ਆ। ਸੰਤ ਬਾਬਾ ਸੁਖਦੇਵ ਸਿੰਘ ਮਹਾਰਾਜ ਦੇ ਨਾਲ ਥਾਹ ਪਿਆਰ ਸੀ ਸੰਤ ਬਾਬਾ ਮਾਨ ਸਿੰਘ ਮਹਾਰਾਜ ਦਾ। ਬਾਬਾ ਮਣੀ ਸਿੰਘ ਹੋਰਾਂ ਨੇ ਦੱਸਿਆ ਵੀ ਜਦੋਂ ਨੀਂਹ ਪੱਥਰ ਰੱਖਿਆ ਇੱਥੇ ਮਹਾਂਪੁਰਸ਼ਾਂ ਨੇ, ਤਾਂ ਸੰਤ ਬਾਬਾ ਸੁਖਦੇਵ ਸਿੰਘ ਮਹਾਰਾਜ ਨੇ ਨੀਂਹ ਪੱਥਰ ਰੱਖਿਆ ਸੀ। ਬੜਾ ਪਿਆਰ, ਪਹਿਲਾਂ ਵੀ ਮਹਾਂਪੁਰਸ਼ ਆਉਂਦੇ ਰਹਿੰਦੇ ਇੱਥੇ, ਮਹਾਂਪੁਰਸ਼ ਬਰਸੀ ਮਨਾਉਂਦੇ ਸੀ ਅਸੋਂ ਦੀ ਸੰਗਰਾਂਦ ਨੂੰ, ਅਤੇ ਮਹਾਂਪੁਰਸ਼ ਹਾਜ਼ਰੀ ਭਰਦੇ ਰਹੇ ਨੇ। ਮਹਾਂਪੁਰਸ਼ਾਂ ਦਾ ਇੰਨੀ ਸ਼ਰਧਾ ਸੀ
ਅਥਾਹ ਸ਼ਰਧਾ ਸੀ ਸੰਤ ਬਾਬਾ ਜੀ ਸਰ ਸਿੰਘ ਮਹਾਰਾਜ 'ਤੇ। ਜਿੰਨੇ ਵੀ ਸਥਾਨ ਨੇ ਉਹਨਾਂ ਦਾ ਨਾਂ ਮਹਾਂਪੁਰਸ਼ਾਂ ਦੇ ਨਾਂ 'ਤੇ ਰੱਖਿਆ, ਈਸ਼ਰ ਦਰਬਾਰ। ਇਹ ਸਭ ਤੋਂ ਵੱਡੀ ਗੱਲ ਹੈ ਆਪਣੇ ਮਹਾਂਪੁਰਸ਼ਾਂ ਨੇ, ਜਿੱਥੋਂ ਆਪਾਂ ਗੁਰਸਿੱਖੀ ਦੀ ਦਾਤ ਮਿਲੀ ਹੋਵੇ, ਅੰਮ੍ਰਿਤ ਦੀ ਦਾਤ ਮਿਲੀ ਹੋਵੇ, ਉਹਨਾਂ ਮਹਾਂਪੁਰਸ਼ਾਂ ਨੂੰ ਚੇਤੇ ਰੱਖਣਾ। ਸੋ ਮਹਾਂਪੁਰਸ਼ ਰੱਬ ਦੇ ਪਿਆਰੇ ਕਿਸੇ ਤੋਂ ਕੁਝ ਲੈਂਦੇ ਨਹੀਂ, ਉਹ ਸੰਸਾਰ ਦੇ ਜੀਵਾਂ ਦੇ ਭਲੇ ਵਾਸਤੇ ਆਉਂਦੇ ਆ। ਆਹ ਧਾਰਨਾ ਪੜ੍ਹ ਕੇ ਫਿਰ ਆਪਾਂ ਖਿਮਾ ਮੰਗਾਂਗੇ। ਭਾਵੇਂ ਸੰਤ ਸਮਾਗਮ ਕੱਲ੍ਹ ਦਾ ਸੀ, ਅੱਜ ਕਵੀ ਦਰਬਾਰ ਸੀ, ਇਹ ਤਾਂ ਸਾਡਾ ਆਪਣਾ ਸਥਾਨ ਹੈ। ਜਦੋਂ ਮਰਜ਼ੀ ਆਪਾਂ ਆਈਏ, ਦਰਸ਼ਨ ਕਰੀਏ, ਇੱਧਰ ਆਈਦਾ, ਜਦੋਂ ਦਰਸ਼ਨ ਕਰਕੇ ਜਾਈਦਾ। ਵੱਡੇ ਮਹਾਂਪੁਰਸ਼ਾਂ ਨਾਲ ਵੀ ਪਿਆਰ ਸੀ, ਬਾਬਾ ਮੋਹਨ ਸਿੰਘ ਨਾਲ ਵੀ, ਬਾਬਾ ਮਨੀ ਸਿੰਘ ਨਾਲ, ਸਾਰੇ ਸਿੰਘਾਂ ਨਾਲ ਪਿਆਰ ਹੈ। ਰੱਬ ਦੇ ਪਿਆਰੇ ਸੰਸਾਰ ਵਿੱਚ ਜੀਵਾਂ ਦੇ ਭਲੇ ਵਾਸਤੇ ਆਉਂਦੇ ਆ। ਸੋ ਮਹਾਂਪੁਰਸ਼ਾਂ ਦੀਆਂ ਯਾਦਾਂ ਮਨਾਈਆਂ ਜਾਂਦੀਆਂ ਨੇ, ਕਿਉਂ? ਉਹਨਾਂ ਨੇ ਆਪਾਂ ਨੂੰ ਅੰਮ੍ਰਿਤ ਛਕਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਨਾਲ ਜੋੜਿਆ। ਇੱਥੇ ਹੀ ਬਸ ਨਹੀਂ, ਉੜੀਸਾ 'ਚ, ਗੁਜਰਾਤ 'ਚ, ਜਦੋਂ ਵੀ ਲੋੜ ਪਈ, ਮਹਾਂਪੁਰਸ਼ ਨਾਲ ਖੜ੍ਹੇ ਆ। ਪਰਿਉਪਕਾਰ ਨੂੰ ਮੁੱਖ ਰੱਖ ਕੇ, ਮਹਾਂਪੁਰਸ਼ ਪਰਿਉਪਕਾਰੀ ਹੁੰਦੇ ਆ। ਧਾਰਨਾ ਪੜ੍ਹ ਕੇ ਫਿਰ ਆਪਾਂ ਖਿਮਾ ਮੰਗਾਂਗੇ, ਕਿਉਂਕਿ ਅਗਲਾ ਸਮਾਂ ਬਾਬਾ ਮਨੀ ਸਿੰਘ ਜੀ ਆਪ ਨੂੰ ਦੱਸਣਗੇ। ਆਹ ਧਾਰਨਾ ਪੜ੍ਹਨੀ ਹੈ। ਆਪ ਤਰ ਗਏ ਤੇ ਲੱਖਾਂ ਨੂੰ ਲੈ ਗਏ ਤਾਰ ਕੇ, ਆਏ ਸੀਮਲਾ ਬਣ ਕੇ। ਤਰ ਗਏ ਤੇ ਗੋਰਾਂ ਨੂੰ ਲੈ ਗਏ ਤਾਰ ਕੇ, ਆਏ ਸੀਮਲਾ ਬਣ ਕੇ। ਤਰ ਗਏ ਤੇ ਲੱਖਾਂ ਨੂੰ ਲੈ ਗਏ, ਆਪ ਤਰ ਗਏ ਤੇ ਲੱਖਾਂ ਨੂੰ ਲੈ ਗਏ, ਉਹ ਲੱਖਾਂ ਨੂੰ ਲੈ ਗਏ ਤਰ ਕੇ, ਆਏ ਸੀਮਲਾ ਬਣ ਕੇ। ਤਰ ਗਏ ਤੇ ਲੱਖਾਂ ਨੂੰ ਲੈ ਗਏ ਤਰ ਕੇ, ਆਏ ਸੀਮਲਾ ਬਣ ਕੇ। ਤਰ ਗਏ ਤੇ ਲੱਖਾਂ ਨੂੰ ਲੈ ਗਏ, ਹਾਂਜੀ ਜਿੰਨੀ ਨਾਮ ਧਿਆਇਆ ਗਏ ਮੁਸ਼ਕਤ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।